मापे अपने बच्चों नूं चावां नाल चंगे भविख लई विदेशां च भेजदे ने, पर जदों उन्हां दीआं लाशां बक्से च पिंड पहुंचदीआं ने तां मापिआं दा दुख देखिआ नहीं जांदा। गुरदासपुर दे 21 साला नौजवान करणदीप सिंह दी आबू धाबी तों मृतक दे जदों पिंड पहुंची तां अपने इकलौते पुत दी लाश देख मापिआं दा रो रो बुरा हाल हो गया। दस दईए करणदीप सिंह अजे 2 साल पहलां ही आबू धाबी गया सी, पर उसनूं नहीं पता सी कि उस नाल अजिहा मनभागा भाणा वरत जावेगा। बीती 4 अक्टूबर दिल दा दौरा पैण नाल उसकी मौत हो गई ते परिवार ने बड़ी मुश्किल नाल अपने पुत दी मृतक दे पिंड मंगवाई ते बीते दिन ही उसका अंतिम संस्कार किया। मृतक दे पिता दा कहना है कि सरकारां नूं प्रबंधां नूं सुखाला बनाउणा चाहीदा है तां जो मापिआं नूं अपने बच्चे दी लाश नूं वापस भारत लिआउण च दिक्कतां दा सामना ना करना पवे। होर की कुछ कहना है उन्हां दा, आओ तुसीं वी सुणो। अपने बच्चे नूं विदेश भेजिआ लाइसेंस बनाउण वास्ते, ड्राइविंग लाइसेंस दे वीजे ते गया सी। 9 ਕੁ ਵਜੇ ਦੇ ਕਰੀਬ 4 ਤਰੀਕ ਨੂੰ ਪਤਾ ਲੱਗਾ ਕਿ ਬੱਚੇ ਦੀ ਡੈਥ ਹੋ ਗਈ ਆ ਦਿਲ ਦਾ ਦੌਰਾ ਪੈਣ ਕਰਕੇ। ਪਰਿਵਾਰ ਵਿੱਚ ਨਗਰ ਵਿੱਚ ਬੜਾ ਸੋਗ ਸੀ, ਜਿਹਦੇ ਵਿੱਚ ਅੱਜ 4 ਤਰੀਕ ਤੋਂ ਲੈ ਕੇ ਅੱਜ 12 ਤਰੀਕ ਹੋ ਗਈ ਹੈ। ਪਰਿਵਾਰ ਨੇ ਬੜੀ ਜੱਦੋ ਜੱਦ ਕਰਕੇ ਅਤੇ ਆਪਣੇ ਬਲਬੂਤੇ 'ਤੇ ਜਿਹੜੀ ਬਾਡੀ ਅੱਜ ਲਿਆ ਕੇ ਅਤੇ ਬੱਚੇ ਦਾ ਸੰਸਕਾਰ ਕੀਤਾ। ਸਰਕਾਰਾਂ ਨੂੰ ਚਾਹੀਦਾ ਵੀ ਦੇਖੋ, ਸਰਕਾਰਾਂ ਜਦੋਂ ਸਾਡੇ ਬੱਚਿਆਂ ਕੋਲ ਫੀਸਾਂ ਭਰਦੀਆਂ ਨੇ, ਜਦੋਂ ਜਾਂਦੇ ਹਾਂ ਆਪਾਂ, ਸਾਡੇ ਉੱਥੇ ਜਾ ਕੇ ਇੰਸ਼ੋਰੈਂਸ ਹੁੰਦੀ ਹੈ, ਹਰ ਇੱਕ ਚੀਜ਼ ਹੁੰਦੀ ਹੈ, ਉਦੋਂ ਸਾਡੇ ਕੋਲ ਫੀਸਾਂ ਲਈਆਂ ਜਾਂਦੀਆਂ ਨੇ। ਘਰਾਂ ਦੇ ਬੱਚੇ ਜਦੋਂ ਜਾਂਦੇ ਨੇ ਵਿਦੇਸ਼ਾਂ 'ਚ, ਲੱਖਾਂ ਰੁਪਈਆਂ ਦੀਆਂ ਫੀਸਾਂ ਲਈਆਂ ਜਾਂਦੀਆਂ। ਪਰ ਕੁਦਰਤ ਵੱਲੋਂ ਜਦੋਂ ਇਹ ਹਾਦਸਾ ਹੋ ਜਾਂਦਾ, ਫਿਰ ਖਾਸ ਤੌਰ 'ਤੇ ਪੰਜਾਬ ਦੇ ਵਾਸੀਆਂ ਨੂੰ ਇਸ ਚੀਜ਼ 'ਚ ਬਹੁਤ ਰੋਲਣਾ ਪੈਂਦਾ, ਬੱਚਿਆਂ ਨੂੰ, ਮਾਪਿਆਂ ਨੂੰ। ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਿੱਥੇ ਸਰਕਾਰਾਂ ਬਾਹਰ ਦੀਆਂ ਸਰਕਾਰਾਂ ਨਾਲ ਇਹ ਮੇਲ ਕਰਕੇ, ਰੱਬ ਨਾ ਕਰੇ ਕਿਸੇ ਨਾਲ ਇੱਦਾਂ ਦਾ ਹੋਰ ਹਾਦਸਾ ਵਾਪਰੇ, ਪਰ ਜੇ ਵਾਪਰੇ ਤਾਂ ਇਹੋ ਇੱਕ ਜਨਮ ਸੰਸਕਾਰ ਅਤੇ ਇੱਕ ਮੌਤ ਸੰਸਕਾਰ, ਇਹ ਜੋ ਹੈ ਸੰਸਾਰ ਦੇ ਵਿੱਚ ਇਹ ਕੁਦਰਤ ਦੀ ਨਿਆਮਤ ਹੈ ਜਿਹੜੀ, ਉਹ ਹੈ ਜਿਹੜਾ ਮੌਤ ਦਾ ਸੰਸਕਾਰ ਜਿਹੜਾ ਹੈ ਉਹ ਵੀ ਬੜਾ ਜ਼ਰੂਰੀ ਹੈ। ਸਰਕਾਰਾਂ ਨੂੰ ਬੇਨਤੀ ਹੈ ਕਿ ਰੱਬ ਨਾ ਕਰੇ ਕਿਸੇ ਨਾਲ ਇਸ ਤਰ੍ਹਾਂ ਭਾਣਾ ਵਾਪਰਦਾ, ਸਰਕਾਰ ਨੂੰ ਜ਼ਰੂਰ ਚਾਹੀਦਾ ਕਿ ਸਹਿਯੋਗ ਹੋਵੇ, ਜਾਂ ਜ਼ਿਲ੍ਹਾ ਲੈਵਲ 'ਚ ਜਾਂ ਬਲਾਕ ਲੈਵਲ 'ਚ ਇੱਦਾਂ ਦੀ ਕੋਈ ਕਮੇਟੀ ਹੋਣੀ ਚਾਹੀਦੀ ਹੈ। ਕਿਉਂਕਿ ਜਦੋਂ ਬਾਹਰ ਦੇ ਦੇਸ਼ਾਂ 'ਚ ਸਾਡੇ ਬੱਚੇ ਜਾ ਕੇ ਪੈਸੇ ਦਿੰਦੇ ਨੇ, ਉਦੋਂ ਸਾਡਾ ਜੋ ਵੀ ਆਈਡੈਂਟੀ ਪਰੂਫ ਸੇਵਾ ਕੇਂਦਰਾਂ ਰਾਹੀਂ ਹਰ ਇੱਕ ਚੀਜ਼ ਲੱਗਦੀ ਹੈ, ਅਤੇ ਜਦੋਂ ਸਾਡਾ ਭਾਣਾ ਵਾਪਰ ਜਾਂਦਾ ਉਦੋਂ ਸਾਡੀ ਕੋਈ ਬਾਹ ਨਹੀਂ ਫਿਰਦਾ ਇਸ ਮਸਲੇ 'ਚ। ਸਰਕਾਰ ਨੂੰ ਬੇਨਤੀ ਹੈ ਕਿ ਇਸ ਗੱਲ ਵੱਲ ਜ਼ਰੂਰ ਵਿਚਾਰ ਕੀਤਾ ਜਾਏ। ਸਬਸਕ੍ਰਾਈਬ ਟੂ ਵਨ ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ।